आज मैं अबीर को मिलने जा रहा हूँ, तो आज एक छोटा सा प्रैंक करेंगे उसके साथ, सुजुकी बर्गमैन टाटा सरप्राइज। ये बुलबुल दा बच्चा आज मजा करते मजा। हेलो एवरीबॉडी, तो वेलकम बैक टू अनदर वीडियो। तो गाइस, जैसे कि आपको पता है, मैंने सुजुकी हायाबुसा भी रिसेंटली रिवील कर दिया था, तो आज मैं अबीर को मिलने जा रहा हूँ, तो आज एक छोटा सा प्रैंक करेंगे उसके साथ। उसको शायद लग रहा है कि शायद कि सभी को तकरीबन पता ही है कि मैंने सुजुकी हायाबुसा ली है, बट मैं उसको शो करने वाला हूँ कि मैंने ली है सुजुकी बर्गमैन। ये भी सुजुकी का प्रोडक्ट है, तो उसको देखते हैं, प्रैंक करते हैं थोड़ा सा। बाइक मैंने पहुंचा दिया हुआ है अपना कज़न की तरफ, तो वहाँ पे खड़ा है। मैं आज जाऊँगा बर्गमैन के अंदर, जो आप देख पा रहे हैं, ये भी देखिए सुजुकी का ही प्रोडक्ट है सुजुकी। तो प्रैंक करते हैं कि भाई मैंने तो ये लिया था, देखते हैं उसका क्या रिएक्शन आता है। तो चलिए मिलते हैं। तो गाइस, अभी मैं निकल चुका हूँ, ऑन द वे हूँ, तो वहाँ जाके आपको वीडियो शुरुआत करते हैं। क्या मज़ा आ रहा है दोस्तों, क्या मौसम है, शूट का मज़ा आने वाला है। दोस्तों, बीर बाहर आ चुका है एयरपोर्ट रोड पे, इसको मैंने बता दिया था वेट करे, तो उसके साथ हम प्रैंक। अभी मैं जा रहा हूँ बर्गमैन के अंदर, उसको यही शो करना है कि भाई हमने लिया बर्गमैन, बट द सरप्राइज इज वेटिंग ओवर हियर। उसको नहीं पता कि ये भूसा यहाँ पे खड़ी है। हम लो जी, बीर भी आ गया है, वो वेट कर रहे हैं हमारी। उसको हमने नहीं बताना अभी कि हम बर्गमैन के अंदर आए हैं, भूसा नहीं लाए। आओ जी, सत श्री अकाल। लो जी, ताड़ा सरप्राइज। बुलबुल दा बच्चा जी वेट कर रहे थे ते होर की ही। क्यों ते सुजुकी दा शोरूम पाया थे सीगा, रिवील करना थे सी। मजा करते मजा बाहर दे आओ। की गल जजे ने भाजी, द वन एंड ओनली कलर इन अमृतसर, एक होनी है। पर आया थोड़ा छोटा नहीं है, थोड़ा छोटा देखो मखौल करता है। ते हुन आपा एडी चाह नाल चीज लेके आए हैं। चाह तो यार बुरा होने, पाई होने लै गया है, पर पाई होने सुजुकी
कुछ और क्या ही है सुजुकी नहीं, मैं सुजुकी कहा सी कि मैं भी ना भाई सुजुकी भी नहीं कहा है अपा एक रिवील किया सी शोरूम दे बच्चा पर एक ज्यादा छोटा बच्चा यार ज्यादा छोटा हुआ आहो ले ए है ना को पर रुपया मैं लाख लाता हूं कि ज्यादा कहन दे जे नहीं जेडी चीज ती दिखाउनिया ओदे मुकाबले तो दोस्तों फिर वीर तना मजाक सीगा सरप्राइज दिखा दिए अच्छा देख ले देखता है वो देखता है बिल्कुल जी सुजुकी हाया बुड्ढा ये है जी बुलबुल दा बच्चा जिहड़ा भाई जी हार्ले रोड ग्लाइड दा नाम पाया ही बुलबुल ते क्या ही कि बुलबुल दा बच्चा आने वाला सो ये है जी बुलबुल दा बच्चा किवें दा लगा फिर वीर किवें दा लग रहा है भाई कैंड लग रहा है यार वीर जच रहा है तेरे ते हरमन किवें दा बहुत वधिया ब्लैक ब्लैक आउटफिट मैं कमेंट करके दसो सारे ने कहो जो लग रहा है कमेंट करके जरूर दस्यो कि किवें दा वीर ते किवें दा लग रहा है बाकी भरा दी रब वालों मैचिंग हो गई करके आया सी भाई हुण चाबी दा दिखाओ यार चाबी की करनी है आवाज ते सुनी है दी लो जी स्टार्ट करके देखियो चाबी दा ऑल योर्स वाहिगुरु One, two, three. Oh! टॉप स्पीड ये है 230 तक भाई लगे भाई भाई के चैनल की वीडियो हैगी जे किसी ने हल तक नहीं देखी तो देखे जरूर भाई ने टॉप स्पीड चेक की 230 तो अगे नहीं गए हल तक भाजी भाई कितने 250 तक जाता 300 प्लस जाता वा पर 280 दी हुई है ना 280 लिखे वा 300 प्लस जाते जिम्मे रजिस्टर किए होंगे ना और ज्यादा मेरी 230 ਉੱਪਰ ਹੀ ਮੰਦੀ ਬਣੀ ਮੈਂ ਬਾਈਕ ਰੋਕ ਪਾਈ ਬਾਈਕ ਨੇ ਮੇਰੇ ਹੈਲਮਟ ਹਿੱਲ ਲੱਗਿਆ ਵਾਈਬ੍ਰੇਟ ਕਰਨ ਲੱਗਾ ਦੇਖਿਆ ਵਾ ਵਿਦਿਨ ਸੈਕਿੰਡਸ ਗਿਆ ਵਾ ਇਹ ਮੈਂ ਵੀਡੀਓ ਕਿ 3 ਸਕਿੰਟਾਂ ਦੇ ਵਿੱਚ ਮਤਲਬ ਕਿ 80 ਤੇ ਹੀ 80 ਤੋਂ ਸਿੱਧੇ 230 ਤੇ 3 ਸਕਿੰਟਾਂ ਦੇ ਵਿੱਚ ਮੈਂ ਵੀ ਫਸਟ ਟਾਈਮ ਲਾਇਆ ਮੈਂ ਪਹਿਲੇ ਨਹੀਂ ਲਾਇਆ ਸੋ ਵੀਡੀਓ ਜਿੰਨੇ ਹਾਲ ਤੱਕ ਨਹੀਂ ਦੇਖੀ ਜਾ ਕੇ ਜਰੂਰ ਦੇਖਿਓ ਵੀਡੀਓ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ ਚੈਨਲ ਤੇ ਜਾ ਕੇ ਚੈੱਕ ਕਰ ਲਿਓ ਤੇ ਹੁਣ ਇੱਕ ਰਾਈਡ ਲੈ ਕੇ ਦੇਖਦੇ ਆ ਆ ਜਾਓ ਆ ਫਿਰ ਗੇਰ ਆਲ ਯੋਰਸ ਲੈ ਕੇ ਆਵਾਂ ਜੂੜਾ ਜਾਓ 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 ਮਜ਼ਾ ਨਹੀਂ ਆਇਆ ਨਾ ਪਹਿਲੇ ਗੇਅਰ ਤੇ ਇੱਥੇ ਯਾਰ ਹਲੇ ਪੁੱਜ ਆ ਗਏ ਨਹੀਂ ਕਿਹਾ ਸਕਦੇ ਪਰ ਮਤਲਬ ਕਿ ਜਦੋਂ ਆਇਆ ਹੱਥ ਲੱਗਦਾ ਪਿਕਅਪ ਮਤਲਬ ਪਹਿਲੇ ਗੇਅਰ ਤੇ 60-70 ਕ੍ਰੋਸ ਕਰ ਜਾਂਦਾ ਹੈ ਨਾ ਪਹਿਲੇ ਗੇਅਰ ਤੇ ਪਹਿਲੇ 120 ਕ੍ਰੋਸ ਕਰ ਜਾਂਦਾ ਆਰਾਮ ਨਾਲ ਹੈ ਹਾਂ ਮਤਲਬ ਮੇਰੇ ਹਾਂਜੀ ਹਾਂਜੀ ਇਹਨੂੰ ਮੈਂ ਸੀ ਮੋਡ ਤੇ ਕਰਕੇ ਦਿੱਤਾ ਤੇਨੂੰ ਅੱਛਾ ਮਤਲਬ ਹਲੇ ਪਾਵਰ ਘਟਾਈ ਜੀ ਹਨਾ ਬਿਲਕੁਲ ਥੱਲੇ ਹੈ ਇਹ ਤੇ ਚਲਾਉਂਦੇ ਸੀ ਪਾਗਲ ਹੋ ਜਾਏਗਾ ਇਹ ਤਾਂ ਮਤਲਬ ਕਿ ਬਿੱਲੀ ਮਰਾਊਗਾ ਨਾ ਪਹਿਲੇ ਬਿੱਲੀ ਪੱਕੀ ਮਰਾਏਗਾ ਪਰ ਨਹੀਂ
ਹੋਇਆ ਸਾਰਾ ਫੋਟੋ ਸ਼ੂਟ ਫੋਟੋ ਸ਼ੂਟ ਹੋ ਗਿਆ ਚਲਾ ਕੇ ਦੇਖ ਲਈ ਹਾਇਆਬੂਸਾ ਕਿਆ ਕਿਆ ਹੀ ਮਸਤ ਯਾਰ ਚੱਲਦਾ ਯਾਰ ਅਸੀਂ ਫਸਟ ਟਾਈਮ ਹੀ ਚਲਾਇਆ ਹਾਇਆਬੂਸਾ 2021 ਰੋਕਟ ਵਾਂਗੂ ਨਿਕਲੋ ਜਿਹਦੇ ਰੋਕਟ ਤੇ ਨੀ ਬੈਠੇ ਗੇਅਰ ਪਾਉਚ ਮਤਲਬ ਮੈਂ ਦੂਜੇ ਗੇਅਰ ਤੋਂ ਹਜੇ ਟੱਪਿਆ ਨਹੀਂ ਆ ਬਾਕੀ ਭਾਈ ਹੁਣਾਂ ਨੇ ਚਲਾਇਆ ਸੀ ਉੱਥੇ ਕਲਿੱਪ ਪਿੱਛੇ ਵੇਖ ਲਈ ਵੀ ਭਾਈ ਹੁਣ ਤੇ ਡੋਂਦੇ ਹੀ ਜਾਂਦੇ ਡੋਂਦੇ ਪਰ ਕੰਟਰੋਲ ਹੈਗਾ ਬਾਈਕ ਦਾ ਕਾਫੀ ਵਧੀਆ ਬਾਕੀ ਯਾਰ ਰੋਡ ਤੇ ਜ਼ਿਆਦਾ ਮਜ਼ਾ ਆਉਂਦਾ ਕਿਉਂਕਿ ਏਦਾਂ ਹਨਾ ਆਪਾਂ ਚਲਾਉਂਦੇ ਹਾਂ ਸੜਕ ਤੇ ਪਤਾ ਨੀ ਕੋਈ ਸਾਈਡ ਤੋਂ ਨਿਕਲ ਜਾਂਦਾ ਜਦੋਂ ਕਾਫੀ ਹਾਰਲੇ ਹੋਣ ਆਪਣੇ ਤਿੰਨ ਚਾਰ ਬਾਈਕਾਂ ਹੋਣ ਸਾਰੇ ਇਕੱਠੇ ਭਰਾ ਭਰਾ ਜਾਵਾਂਗੇ ਕਮੈਂਟ ਕਰਕੇ ਕਿਹੋ ਭਾਈ ਨੂੰ ਆ ਦੱਸੋ ਇਹਨੂੰ ਖੜੀਏ ਕਿ ਰਹਿਣ ਦੀਏ ਕਿ ਇਕੱਲੇ ਜਾਈਏ ਦੱਸੋ ਛੇਤੀ ਕਮੈਂਟ ਕਰਕੇ ਹੁਣ ਜੇ ਸਾਰੇ ਦੱਸਣਗੇ ਹੁਣ ਉਸ ਹਿਸਾਬ ਨਾਲ ਡਿਸਾਈਡ ਕਰਨਾ ਫਿਰ ਉਸ ਹਿਸਾਬ ਨਾਲ ਦੇਖਾਂਗੇ ਫਿਰ ਬਾਈਕਾਂ ਵੀ ਉਸ ਹਿਸਾਬ ਨਾਲ ਡਿਸਾਈਡ ਕਰਾਂਗੇ ਕਿਹੜੀਆਂ ਲੱਗ ਜਾਣੀਆਂ ਬਿਲਕੁਲ ਹਨਾ ਬਾਕੀ ਤੁਹਾਨੂੰ ਵਲੌਗ ਕਿਵੇਂ ਦੇ ਲੱਗਦੇ ਭਾਈ ਦੇ ਕਮੈਂਟ ਕਰਕੇ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲੋ ਕਿਉਂਕਿ ਗਿਵ ਅਵੇ ਵੀ ਆ ਰਿਹਾ ਭਾਈ ਹੁਣਾਂ ਵੱਲੋਂ ਬਿਲਕੁਲ ਬਿਲਕੁਲ ਸੋ ਬਾਕੀ ਹੈ ਇਹਦੀ ਸਪੋਰਟ ਕਰੋ ਦੇਖੋ ਵੀਡੀਓ ਸ਼ੇਅਰ ਕਰੋ ਸਬਸਕ੍ਰਾਈਬ ਕਰੋ ਲਾਈਕ ਕਰਿਆ ਕਰੋ ਸ਼ੇਅਰ ਕਰਦਿਆ ਕਰੋ ਯਾਰ ਆਪਣੇ ਯਾਰਾਂ ਦੋਸਤਾਂ 'ਚ ਬਾਕੀ ਏਦਾਂ ਹੌਲੀ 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 ਸ਼ੇਅਰ ਕਰੋ ਕਿ ਵਿਊਜ਼ ਦੋਗੇ ਕਿ ਨਾ ਮੋਟੀਵੇਸ਼ਨ ਮਿਲਦੀ ਹੈ ਮੋਟੀਵੇਸ਼ਨ ਮਿਲਦੀ ਹੈ ਤੁਸੀਂ ਕਮੈਂਟ ਕਰੋ ਜਿਹੜਾ ਵੀ ਵੀਡੀਓ ਦੇਖਦਾ ਵਾ ਜਿਹੜਾ ਵੀ ਵੀਡੀਓ ਦੇਖਦਾ ਉਹ ਇੱਕ ਕਮੈਂਟ ਜ਼ਰੂਰ ਕਰਿਆ ਕਰੇ ਕੋਈ ਵੀ ਕਮੈਂਟ ਕਰਦਿਆ ਕਰੇ ਕੋਈ ਜਿਹੜੀ ਵੀਡੀਓ ਚੰਗੀ ਲੱਗੀ ਉਹ ਵੀ ਦੱਸਿਆ ਕਰੋ ਉਹ ਵੀ ਦੱਸਿਆ ਕਰੋ ਵਧੀਆ ਲੱਗੀ ਤਾਂ ਵੀ ਦੱਸਿਆ ਕਰੋ ਮਤਲਬ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤੁਹਾਨੂੰ ਪਤਾ ਹੀ ਲਾਲ ਕਲਰ ਦਾ ਬਟਨ ਆ ਥੱਲੇ ਬਿਲਕੁਲ ਥੱਲੇ ਤੁਹਾਡੇ ਸਾਹਮਣੇ ਫ੍ਰੀ ਆ ਬਿਲਕੁਲ ਜਾ ਕੇ ਅੰਦਰ ਤੁਸੀਂ ਉਹਦੇ ਕੋਈ ਪੈਸੇ ਨਹੀਂ ਲੈਂਦੇ ਮੁੱਕਾ ਮਾਰ ਦਿਓ ਬਸ ਤੁਸੀਂ ਜਾ ਕੇ ਚਲੋ ਦੋਸਤੋ ਤੇ ਵਲੌਗ ਇੱਥੇ ਕਰਦੇ ਆ ਖਤਮ ਅੱਜ ਦਾ ਵਲੌਗ ਇੱਥੇ ਖਤਮ ਕਰਦੇ ਆ ਮੌਸਮ ਅੱਜ ਦਾ ਮੌਸਮ ਵਧੀਆ ਅੱਜ ਗਰਮੀ ਲੱਗੀ ਮਤਲਬ ਕਿ ਅਸੀਂ ਆਰਾਮ ਨਾਲ ਇੱਥੇ ਸ਼ੂਟ ਕੀਤਾ ਗੱਲਾਂ ਬਾਤਾਂ ਕੀਤੀਆਂ ਫੋਟੋ ਸ਼ੂਟ ਅਸੀਂ ਜ਼ਿਆਦਾ ਕੀਤਾ ਵੀਡੀਓ ਕਿਆ ਫੋਟੋਆਂ ਖਿੱਚੀਆਂ ਯਾਰ ਮੇਰੀ ਪ੍ਰੋਫਾਈਲ ਤੇ ਜਾ ਕੇ ਦੇਖਿਓ ਥੰਬਨੇਲ ਦੇਖੋ ਜਿਹੜਾ ਮੇਰੀ ਵੀਡੀਓ ਦੇ ਥੰਬਨੇਲ ਲੱਗਾ ਹੋਇਆ ਕੋਈ ਭਾਈ ਨੇ ਕਲਿੱਕ ਕੀਤਾ ਦਾਸ ਨੇ ਖਿੱਚਿਆ ਆ ਦਾਸ ਨੇ ਮਤਲਬ ਕਿ ਕਿਆ ਵਾਰ ਐਂਡ ਫੋਟੋਆਂ ਖਿੱਚੀਆਂ ਯਾਰ ਸਿਰਾ ਬਾਕੀ ਤੁਸੀਂ ਦੇਖਿਓ ਇੰਸਟਾਗ੍ਰਾਮ ਤੇ ਦੋਵਾਂ ਨੇ ਇੰਸਟਾਗ੍ਰਾਮ ਤੇ ਦਰਅਸਲ ਮੈਨੂੰ ਜਾਂਚ ਪਤਾ ਕਿੱਥੋਂ ਆਈ ਤੁਹਾਨੂੰ ਦੱਸਦਾ ਮੈਂ ਨਾ ਵੀਰ ਦੀ ਪ੍ਰੋਫਾਈਲ ਵੇਖਦਾ ਰਹਿੰਦਾ ਭਾਈ ਕਵਰ ਕਰਕੇ ਤੁਸੀਂ ਗੱਲ ਨਹੀਂ ਝੂਠ ਬੋਲ ਰਹੇ ਨੇ ਭਾਈ ਇੰਦਰਜੀਤ ਸਿੰਘ ਇਹ ਵੀਰ ਦੀਆਂ ਫੋਟੋਆਂ ਦੇਖ ਦੇਖ ਕੇ ਆਪਾਂ ਸਿੱਖ ਗਏ ਆ ਅਸੀਂ ਮਾੜੇ ਮੋਟੇ ਹੁਣ ਕਰੀ ਜਿਹੜੀਆਂ ਨਹੀਂ ਨਹੀਂ ਫੋਟੋਆਂ ਬਹੁਤ ਵਧੀਆ ਖਿੱਚੀਆਂ ਭਾਈ ਦੀ ਪ੍ਰੋਫਾਈਲ ਤੇ ਜਾ ਕੇ ਦੇਖਿਓ ਜੇ ਟਾਈਮ ਲੱਗੇ ਤਾਂ ਫਿਰ ਮੇਰੇ ਵੱਲ ਵੀ ਹੋ ਜਾਓ ਯਾਰ ਜੇ ਟਾਈਮ ਲੱਗੇ ਤੇ ਉਲਟਾ ਗਏ ਤੇ ਅੱਜ ਦਾ ਵਲੌਗ ਭਾਈ ਹੁਣ ਆਪਾਂ ਇੱਥੇ ਖਤਮ ਕਰਦੇ ਮੈਂ ਐਂਡਿੰਗ ਕਰਦਾ ਸੋ ਗਾਈਸ ਜੇ ਵਲੌਗ ਵਧੀਆ ਲੱਗਾ ਹੋਵੇ ਤਾਂ ਲਾਈਕ ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ ਟਿਲ ਦੈਨ ਬਾਏ ਟੇਕ ਕੇਅਰ